जैसे तुम लेके चल रहे हैं सिंह ब्रदर्स ई बाइक जो कि बग्गा पुराण विखे स्थित है। सिंह ब्रदर्स अज के टाइम एक ब्रांड बन चुके हैं। इतने ई बाइक्स बहुत ही वधिया क्वालिटी दी अते वाजिब दामों ते मौजूद ने। ई बाइक के वक् वक् तरीके के फायदे ने, ना पेट्रोल का खर्चा, ना रजिस्ट्रेशन का खर्चा, ना बीमे का खर्चा, ना चलान का खर्चा, ना सर्विस का खर्चा, ना प्रदूषण का खर्चा। दूरों दूरों ग्राहक इतने पहुँचते हैं तो इतों ई बाइक खरीदते हैं। साइड टीम ने इतों के ओनर न गलबात की, जिन्होंने सानू ई बाइक्स बारे विस्तार जानकारी दी। आओ लैके चलते हैं सानू सिंह ब्रदर्स बग्गा पुराणा। पंजाब प्लस चैनल पर तुहाडा स्वागत है। अज असीं आए हाँ सिंह ब्रदर्स, एक ऐसा नाम जिन्होंने ई बाइक के बग्गा पुराणा विखे तहलका मचाया होया है, और जिहड़े लोग इन्हां तों स्कूटियां लैके जा चुके हैं बड़ा अपने आप नूं ईजी महसूस करते हैं। गल कर रहे हैं वीर जी, स्वागत है तुहाडा साडे स्पैशल शो च। सत श्री अकाल जी। जी आया नूं बेटा की कहना चाहोगे कि जिस तरीके दे नाल पेट्रोल दियाँ कीमतां वधियां और कीमतां वधन दे नाल नाल ही जिहड़ा हैगा एक ऐसी कंपनी जिहड़ी कि ई बाइक्स लैके आई, और ई बाइक इलैक्ट्रिक बाइक्स जिहदे नाल साडा कोई बिजली का खर्चा नहीं है, साडा कोई पेट्रोल का खर्चा नहीं है, बहुत वड्डे खर्चे, साडा चलान नहीं हो सकता, की कहना चाहोगे कि मतलब ये चीज़ तुसीं लॉन्च की थी? देखो जी, जिहड़ा अज का समा है ना, अज के समय के महंगाई ने वैसे ही जिहड़े आम इंसान का लक तोड़ रखे, तो उनके हिसाब नाल जे देखा जाए खाण पीन का समान देख लो कितना महंगा हो गया, बाकी चीज़ों का बाद की गल, सारा कुछ देखते हुए सोचा भी जिन्ना कु आपां लोकां दा फायदा कर सकीए वो किया जाए किसी तरीके भी। सब तो वड्डी गल तो है भी ये 7-8 रुपए की बिजली के नाल 50 तो 60 किलोमीटर चल जाता, हिसाब लाओ भी जे एक बंदा रोज़ का 100 रुपए का पेट्रोल भी मचाउंदा तो हिसाब ला लो 3000 रुपया महीने का लगना जी उहदा, तो यह समझ लो 3000 रुपया तुसी 50000 रुपया ला के ना थोड़ी 3000 रुपया पेंशन बन जानी महीने मोटा जहा था। मतलब ये मनीए कि एक ऐसी चीज़ लैके आए हो जिदे नाल बंदे का गाह नहीं जिहड़े जड़ा चीज़ा, क्योंकि खर्चा जिस तरीके दे नाल मैं दस्सदा जी असी इहनू ये नहीं समझते भी ये तुहाडी एक हिसाब की सेविंग हो रही है, एक हिसाब का तुसी बिजनेस कर रहे हो, 3000 रुपया महीना तुसी कमा रहे हो, तो जिहड़ा थोनू असी व्हीकल दे देना वो फ्री चा, मतलब असं यह मनीए कि रोज़ का 100 रुपया जो उन्होंने पेट्रोल का पाँना वो पासे रखी जान, हाँ। और 3000 रुपया महीने बाद खर्च लैन, हाँ वो खर्च लैन, एक हिसाब की पेंशन लग गई जी 3000 रुपये की थोड़ी, और ये कि ड्यूरेबिलिटी हैगी है क्योंकि पेंशन लग गई साल 36000 हो गया, 2 सालों 72000 हो गया, 3 सालों 1,44,000 हो गया, की कहना चाहोगे कि किन्ने चर की ड्यूरेबिलिटी? कंपनी तो कहती है 10 to 15 साल, पर असी इनू घट तो घट भी गिनीए 10 साल मरती नहीं जी, बाकी आपकी चलाई के उपर भी है जी, संभाई के उपर भी। और सब तो वही गल अभी भी ये चलान कोई नहीं है, क्योंकि अब आप देखते हैं कि जो आप लैके जाने स्कूटरी तो बंदा कदे की ठगिया मारन की कोशिश करता, कदे की करता, कदे पासे दी लंघाउण दी रोंग साइड लंघाउण दी, ये राइट साइड लंघ के भी यदा कोई चलान नहीं? नहीं कोई चलान नहीं जी। होर भी मैं थोनों निक्किया निक्किया गल्लां दसदा, कई बच्चे बहुत तेज़ व्हीकल चलाउंदे आ, एक्सीडेंट होण दा डर रहिंदा, लत्त बांह टुट गई, बच्चों स्कूटर नहीं देंदे पेरेंट्स, इहदी स्पीड लिमिट आ, तुसी स्पीड बंद दो 20 तो उपर जाना ही नहीं, भावें छोटा बच्चा चलाई फिरे थोनू डर नहीं, पेरेंट्स नू कोई टेंशन नहीं हैगी भी साडा जवाक कासे च मारूगा जां उह डिग पूगा जां टुट उहदी लत्त बांह टुट जू, बेफिक्र हो तुसी। मतलब बंदे ही जिहड़े वड्डे बंदे जिहड़े ओह मतलब इहदी स्पीड मेनटेन कर सकदे? हाँ जी, बच्चों वास्ते हुण कईआं नू डर हुंदा भी बच्चा साडा बहुत तेज़ चलाउंदा जी, वह कासे च मारूगा जी, वह डिग पूगा, उहदी लत्त बांह टुट जू, तुसी बिल्कुल सेफ बच्चों नू लैके दिओ, कोई थोनू डर नहीं भी कासे च मार के कोई लत्त बांह तोड़ दूगा जां गांह वाले नू तो नुकसान होगा, 20 तो उत्ते चलनी नहीं जी, जे स्पीड लिमिट कर देंगे तो। दर्शको ई बाइक जिहदा कि एडा वड्डा फायदा जिदा दस रहे हैं कि स्पीड लिमिट बन्नी है नहीं है, तुहानू डर ही नहीं किसी चीज़ का, ना तुहानू चलाउण दा डर होया, ना तुहानू ये डर होया कि बच्चा तेज चला लूगा, ना जिदा बीर जी ने कहा पेट्रोल दा गल आ वी 100-100 रुपया बाजूगा। अरे एक बार तो आओ ना देखो ई बाइक नू लैके, तो देखो ना ई बाइक नू जो एक बार ई बाइक लै ली तो तुसीं ई बाइक ते हो गए तो ई बाइक तुहाडी होगी। की कहना चाहोगे कि गांह दी गांह तुहानू रेफरेंसिस मिल रहे ने, तुसीं ऐड बहुत घट कीती हैगी आ, और रेफरेंसिस दे नाल लोग जिहड़े आ रहे ने? नहीं नहीं, साडे कोल जी बिना ऐड तो ही बहुत कृपा है बाबा, मतलब रेफरेंसिस दे नाल आ रहे लोग। मैं कहना जी असीं कस्टमर नू फोन करके पुछदे आ, फीडबैक लेने, वो कहते जी बहुत वधिया जी, पुछ लियो कहते सिंह ब्रदर्स तो असं लैके आए कि यह जहाँ किया भी जोड़िया बाइक चल रही ने कि बागे पुराने तक काफ़ी खुलियां सी एकदम? नहीं जी, खुलियां बहुत आ,
ਅਸੀਂ ਵੀ ਪਹਿਲਾਂ ਨੋਰਮਲ ਨਾਲ ਡੀਲ ਕੀਤਾ ਸੀ ਜੀ, ਹੁਣ ਅਸੀਂ ਟੋਪ ਕੰਪਨੀ ਨਾਲ ਡੀਲ ਕਰ ਰਹੇ, ਜਿਵੇਂ ਕਿ ਹੀਰੋ ਜਾਂ ਦੂਜੀਆਂ ਆ ਰਹੀਆਂ ਟੀ ਵੀ ਐੱਸ ਦੀਆਂ 1,28,28,30,30 ਹਜ਼ਾਰ ਦੇ ਮਾਡਲ ਆ, ਉਹ ਕੰਪਨੀਆਂ ਜਿਹੜੀਆਂ ਨਾ ਜਿੱਥੋਂ ਬਣਵਾ ਰਹੀਆਂ ਅਸੀਂ ਡਾਇਰੈਕਟ ਉਹਨਾਂ ਕੋਲੋਂ ਹੀ ਮਾਲ ਲੈ ਰਹੇ ਸਿੱਧਾ, ਅਤੇ ਅੱਧ ਰੇਟ 'ਚ ਦੇ ਰਹੇ, 90% ਸਾਡੇ ਕੋਲ ਮਾਲ ਜਾ ਰਿਹਾ, ਯਾਨੀ ਕਿ ਉਹ ਕੰਪਨੀਆਂ ਜਿੱਥੋਂ ਮਾਲ ਬਣਾਉਂਦੀਆਂ ਅਸੀਂ ਡਾਇਰੈਕਟ ਉਹਨਾਂ ਕੋਲੋਂ ਲੈ ਕੇ ਲੋਕਾਂ ਨੂੰ ਅੱਧ ਰੇਟ 'ਚ ਦੇ ਰਹੇ ਅਤੇ ਟੋਪ ਕੁਆਲਿਟੀ ਦੇ ਰਹੇ ਵਿਦ ਇੰਸ਼ੋਰੈਂਸ ਗਰੰਟੀ ਫੁੱਲ, ਕਿਸੇ ਚੀਜ਼ ਦੀ ਕੋਈ ਕੰਪਲੇਂਟ ਨਹੀਂ ਆਊਗੀ। ਬੇਟਾ ਜਿੱਦਾਂ ਆਪਾਂ ਪਿੱਛੇ ਜੇ ਟੀਵੀਆਂ ਦੇ ਉੱਤੇ ਦੇਖਦੇ ਹਾਂ ਔਰ ਜਿਸ ਤਰੀਕੇ ਨਾਲ ਕਹਿੰਦੇ ਵੀ ਇਹ ਇਲੈਕਟ੍ਰਿਕ ਸਕੂਟਰੀ ਜਿਹੜੀ ਹੈਗੀ ਆ ਇਹਨੂੰ ਅੱਗ ਲੱਗ ਗਈ, ਕੀ ਕਹਿਣਾ ਚਾਹੋਗੇ ਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਕਿਉਂਕਿ ਆਪਾਂ ਦੇਖੀਏ ਤਾਂ ਹੈ ਹੀ ਨਹੀਂ, ਇਹ ਆਪਾਂ ਸੁਣਿਆ ਹੀ ਹਾਂ, ਕਿਸੇ ਨੇ ਕੋਈ ਕੋਈ ਰਿਸ਼ਤੇਦਾਰੀ 'ਚ ਕੋਈ ਕਵੇ ਵੀ ਗੱਲਬਾਤ, ਇਹਦਾ ਮਤਲਬ ਗਾਂਹ ਦੀ ਗਾਂਹ ਕੀ ਕਹਿਣਾ ਚਾਹੋਗੇ ਕਿ ਇਹਦੇ ਚਾਂਸਿਸ ਬਹੁਤ ਘੱਟ ਨੇ? ਔਰ ਅਗਰ ਮੈਂ ਦੱਸਦਾ ਤੁਹਾਨੂੰ, ਸਮੇਂ ਦੇ ਨਾਲ ਬਹੁਤ ਕੁਛ ਚੇਂਜ ਹੋ ਗਿਆ ਜੀ, ਵੈਸੇ ਤਾਂ 100% ਉਹ ਫੇਕ ਨਿਊਜ਼ ਆ, ਜਿਹੜੇ ਹੁਣ ਪੈਟਰੋਲ ਵਾਲੇ ਮੋਟਰਸਾਈਕਲ ਬਾਈਕਸ ਕੋਈ ਵੀ ਆ ਉਹ ਨਹੀਂ ਵਿਕਦੇ ਪਏ, ਉਹਨਾਂ ਨੇ ਵੀ ਕੁਛ ਨਾ ਕੁਛ ਕਰਨਾ। ਚਲੋ ਆਪਾਂ ਕਿਸੇ 'ਤੇ ਬਲੇਮ ਨਹੀਂ ਕਰਦੇ ਇਸ ਗੱਲ ਦਾ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੁਣ ਜਿਹੜੀਆਂ ਬੈਟਰੀਆਂ ਆ ਗਈਆਂ ਫਾਇਰ ਪਰੂਫ ਆ ਗਈ, ਕੰਪਨੀ ਰਿਟਨ ਗਰੰਟੀ ਲਿਖ ਕੇ ਦਿੰਦੀ ਇਹਨੂੰ ਅੱਗ ਨਹੀਂ ਲੱਗੂ, ਉਹ ਅਸੀਂ ਲਿਖ ਕੇ ਵੀ ਦਿੰਦੇ। ਵੈਰੀ ਗੁੱਡ। ਹਾਂਜੀ ਬੇਟਾ, ਜਿਸ ਤਰੀਕੇ ਦੇ ਨਾਲ ਤੁਸੀਂ ਇੰਸ਼ੋਰੈਂਸ ਦੀ ਵੀ ਸੁਵਿਧਾ ਨਾ ਰੱਖੀ ਹੋਈ ਆ ਕਿ ਬੰਦੇ ਨੇ ਜਿਹਦੇ ਕੋਲ ਪੈਸੇ ਨਹੀਂ ਹੈ ਤਾਂ ਉਹਨੂੰ ਇੰਸ਼ੋਰੈਂਸ ਵੀ ਕਰਾ ਸਕਦਾ ਹੈਗਾ, ਔਰ ਤੁਸੀਂ ਪੁਰਾਣੇ ਇਸ ਮਾਰਕੀਟ ਦੇ ਬੰਦੇ ਹੋ, ਪਾਪਾ ਨੇ ਤੁਹਾਡੇ ਨੇ ਬੜੀ ਦੇਰ ਤੱਕ ਕਲੋਥ ਮਰਚੈਂਟ ਦੇ ਤੌਰ ਦੇ ਉੱਤੇ ਤੁਹਾਡਾ ਜਿਹੜਾ ਹੈਗਾ ਨਾਮ ਆ ਬਾਘੇ ਪੁਰਾਣੇ ਦੇ ਵਿੱਚ, ਤੁਸੀਂ ਜਾਣੇ ਪਛਾਣੇ ਫਿਗਰ ਆ, ਇਹ ਨਹੀਂ ਆ ਵੀ ਬਾਹਰੋਂ ਆ ਕੇ ਕੋਈ ਚੀਜ਼ ਵੇਚ ਰਿਹਾ ਅਤੇ ਮੁੜ ਕੇ ਬੰਦੇ ਦਾ ਪਤਾ ਨਹੀਂ ਲੱਗਣਾ ਹੈਗਾ, ਤੁਹਾਡਾ ਘਰ ਬਾਰ ਲੋਕਾਂ ਨੂੰ ਪਤਾ, ਤੁਹਾਡੇ ਪਿਤਾ ਜੀ ਬਾਰੇ ਪਤਾ, ਔਰ ਨਾਲ ਤੁਹਾਡੇ ਜਿਹੜੇ ਪਾਰਟਨਰ ਨੇ ਉਹ ਇੱਕ ਬਹੁਤ ਹੀ ਵੱਡਾ ਵਿੱਦਿਆ ਦਾ ਦਾਨ ਦੇ ਰਹੇ ਨੇ, ਗੁਰੂ ਨਾਨਕ ਦੇ ਜਿਹੜੀ ਆ ਇੰਸਟੀਟਿਊਸ਼ਨ ਇਹਨਾਂ ਦੀਆਂ ਖੁੱਲ੍ਹੀਆਂ ਹੋਈਆਂ, ਜਿਨ੍ਹਾਂ ਨੇ ਜ਼ਿੰਦਗੀ ਭਰ ਸੇਵਾ ਕੀਤੀ ਹੈਗੀ ਆ ਲੋਕਾਂ ਨੂੰ ਵਿੱਦਿਆ ਦਾ ਦਾਨ ਦਿੱਤਾ। ਇਹ ਦੋਨੇ ਫਰਮਾਂ ਐਸੀਆਂ ਨੇ ਜਿਹੜੀਆਂ ਲੋਕਾਂ ਦੇ ਜਾਨੂ ਨੇ, ਤੁਸੀਂ ਭਲੀ ਬਹੁਤ ਜਾਣਦੇ ਹੋ ਜੀ, ਸਾਰਾ ਤੁਹਾਨੂੰ ਪਤਾ ਹੀ ਹੈ ਜੀ, ਸਾਨੂੰ ਦੱਸਣ ਦੀ ਲੋੜ ਨਹੀਂ ਆ, ਬਾਕੀ ਵੀਰ ਜੀ ਨਾਲ ਗੱਲ ਕਰੋ ਤੁਸੀਂ। ਬੇਟਾ ਗੁਰੂ ਨਾਨਕ ਗਰੁੱਪ ਆਫ ਇੰਸਟੀਟਿਊਸ਼ਨ ਜਿਹੜਾ ਇੱਕ ਬ੍ਰਾਂਡ ਹੈ, ਕੇਵਲ ਬਾਘਾ ਪੁਰਾਣਾ ਦੇ ਵਿੱਚ ਹੀ ਨਹੀਂ, ਜਿੰਨੇ ਤੁਹਾਡੇ ਤੋਂ ਪੜ੍ਹੇ ਬੱਚੇ ਅੱਜ ਪੰਜਾਬ ਨਹੀਂ ਹਿੰਦੁਸਤਾਨ ਨਹੀਂ ਸਾਰੇ ਵਰਲਡ ਦੇ ਵਿੱਚ ਜਿਹੜੇ ਹੈਗੇ ਆ ਸੇਵਾਵਾਂ ਦੇ ਰਹੇ ਆ, ਔਰ ਉਹਦੇ ਨਾਲ ਨਾਲ ਜਿਹੜਾ ਈ ਬਾਈਕ ਦਾ ਜਿਹੜਾ ਇਹ ਸਿੰਘ ਬ੍ਰਦਰਸ ਤੁਸੀਂ ਖੋਲਿਆ ਵੀਰ ਜੀ ਹੋਰਾਂ ਦੇ ਨਾਲ ਮਿਲ ਕੇ, ਕੀ ਕਹਿਣਾ ਚਾਹੋਗੇ ਕਿ ਬੜੇ ਥੋੜ੍ਹੇ ਸਮੇਂ ਦੇ ਵਿੱਚ ਹੀ ਬਹੁਤ ਵਧੀਆ ਰਿਸਪੋਂਸ ਹੈ ਔਰ ਲੋਕ ਜਿਹੜੇ ਹੈਗੇ ਗਾਂਹ ਦੀ ਗਾਂਹ ਚੇਨ ਬਣਾ ਰਹੇ ਆ? ਇੱਕ ਬੰਦੇ ਨੂੰ ਤੁਸੀਂ ਸਕੂਟਰੀ ਦਿੰਦੇ ਆ, ਚਾਰ ਬੰਦਿਆਂ ਨੂੰ ਉਹ ਗਾਂਹ ਗਾਹਕ ਲੈ ਕੇ ਆਉਂਦਾ? ਸਾਡੀ ਮੇਨ ਕੋਸ਼ਿਸ਼ ਹੈ ਸਰਵਿਸ ਦੇਣ ਦੀ, ਵਧੀਆ ਸਰਵਿਸ ਦੇਵਾਂਗੇ ਅਤੇ ਗਾਹਕ ਵੀ ਜੁੜਦਾ, ਸਾਡੀ ਮੇਨ ਹੁੰਦਾ ਵੀ ਗਾਹਕ ਨੂੰ ਚੰਗੀ ਕੁਆਲਿਟੀ ਦਿੱਤੀ ਜਾਵੇ, ਉਹਦੇ ਲਈ ਅਸੀਂ ਦਿਨ ਰਾਤ ਇਸੇ ਕੰਮ 'ਤੇ ਜੁੜੇ ਰਹਿੰਦੇ ਹਾਂ, ਹਰ ਰੋਜ਼ ਸਾਡੀ ਇਹੀ ਹੁੰਦੀ ਹੈ ਵੀ ਵੱਧ ਤੋਂ ਵੱਧ ਬੱਚੇ ਬੰਦੇ ਨੂੰ ਸਰਵਿਸ ਦਿੱਤੀ ਜਾਵੇ, ਅਸੀਂ ਇਕੱਲਾ ਚੀਜ਼ ਨਹੀਂ ਵੇਚਦੇ ਉਹਦੇ ਮਗਰ ਉਹਨੂੰ ਸਰਵਿਸ, ਕਿਸੇ ਚੀਜ਼ ਦੀ ਗਾਹਕ ਨੂੰ ਦਿੱਕਤ ਤਾਂ ਨਹੀਂ ਹੁੰਦੀ, ਬਕਾਇਦਾ ਫੀਡਬੈਕ ਅਸੀਂ ਲੈਂਦੇ ਹਾਂ। ਔਰ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਲਈਏ ਫਾਈਨੈਂਸਿਸ ਦੀ, ਬੈਂਕਾਂ ਦੇ ਨਾਲ ਲੋਨ ਦੀ ਗੱਲ ਕਰ ਲਈਏ, ਹੋਰ ਜਿਹੜੀਆਂ ਕੰਪਨੀਆਂ ਫਾਈਨੈਂਸ ਕੰਪਨੀਆਂ, ਤੁਸੀਂ ਮਤਲਬ ਕਾਫੀ ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਜੁੜੇ ਹੋਏ ਆ, ਔਰ ਗ੍ਰਾਹਕ ਦਾ ਹਮੇਸ਼ਾ ਉਹਨੂੰ ਕੋਈ ਟੈਨਸ਼ਨ ਨਹੀਂ ਆਉਣ ਦਿੰਦੇ ਜਿਹੜੇ ਗਾਹਕ ਨੇ ਲੈਣੀ ਆ ਸਕੂਟਰੀ? ਸਾਡੀ A to Z ਲੈ ਕੇ ਗਾਹਕ ਤੱਕ ਰਿਸਪੋਂਸੀਬਿਲਟੀ ਹੁੰਦੀ ਹੈ ਵੀ ਗਾਹਕ ਜੇਕਰ ਉਹਦੇ ਕੋਲ ਪੈਸੇ ਨਹੀਂ ਹੈਗੇ ਉਹਦਾ ਬੀਮਾ ਕਰਾ ਕੇ ਦਿੱਤਾ ਜਾਵੇ, ਉਹਨੂੰ ਇੰਸ਼ੋਰੈਂਸ ਕਰਾ ਕੇ ਦਿੱਤਾ ਜਾਵੇ, ਉਹਨੂੰ ਘੱਟ ਤੋਂ ਘੱਟ ਵਿਆਜ 'ਤੇ ਲੋਨ ਕਰਾ ਕੇ ਦਿੱਤਾ ਜਾਵੇ। ਉਹਦੇ ਨਾਲ ਅਸੀਂ ਸਰਕਾਰੀ ਬੈਂਕਾਂ ਨਾਲ ਮੇਨਲੀ ਟਾਈ ਅਪ ਕਰਦੇ ਹਾਂ ਵੀ ਜਿਹਦੇ ਵਿੱਚ ਗਾਹਕ ਦੀ ਪਰੇਸ਼ਾਨੀ ਘੱਟ ਹੋਵੇ ਅਤੇ ਈਜ਼ੀਲੀ ਉਹਨਾਂ ਨੂੰ ਬਾਈਕ ਮਿਲ ਜਾਵੇ। ਬੇਟਾ ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਹੁਣ ਮਈ ਦਿਵਸ ਦੇ ਉੱਤੇ ਤੁਸੀਂ ਜਿਹੜਾ ਹੈਗਾ 1,000 ਰੁਪਏ ਦਾ ਗਿਫਟ ਵੂਚਰ ਦੇ ਰਹੇ ਹੋ ਕਿ 15 ਮਈ ਤੱਕ ਜਿਹੜਾ ਹੈਗਾ ਜਿਹੜਾ ਬੰਦਾ ਪਹਿਲਾਂ ਆ ਕੇ ਤੁਹਾਡੇ ਕਸਟਮਰ ਬਣ ਜੂ ਉਹਨੂੰ 1,000 ਰੁਪਏ ਦਾ ਗਿਫਟ ਵੋਚਰ ਦਿੱਤਾ ਜਾਊਗਾ। ਪਹਿਲਾਂ ਤੁਸੀਂ ਵਿਸਾਖੀ ਦਾ ਰੱਖਿਆ ਹੋਇਆ ਸੀਗਾ, ਮਤਲਬ 1 ਮਈ ਤੱਕ ਵਿਸਾਖੀ ਦਾ ਤੁਹਾਡਾ ਚੱਲਦਾ ਪਿਆ ਜੀ, ਮਤਲਬ ਕੀ ਕਹਿਣਾ ਚਾਹੋਗੇ ਕਿ ਇਹ ਹਮੇਸ਼ਾ ਤੁਸੀਂ ਕੋਈ ਨਾ ਕੋਈ ਨਈ ਚੀਜ਼ ਜਿਹੜੀ ਹੈਗੀ ਇੰਟੈਂਗਲ ਕਰਦੇ ਰਹਿੰਦੇ ਜਿਹਦੇ ਨਾਲ ਗ੍ਰਾਹਕ ਦਾ ਫਾਇਦਾ ਹੋਵੇ? ਹਾਂਜੀ, ਅਸੀਂ ਹਰ ਈਵੈਂਟ 'ਤੇ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ, ਵਿਸਾਖੀ 'ਤੇ ਹੋ ਗਿਆ, ਹੋਲੀ 'ਤੇ ਹੋ ਗਿਆ, ਆਉਣ ਵਾਲੇ ਜੋ ਵੀ ਪ੍ਰੋਗਰਾਮ ਆਉਂਦੇ ਆ ਉਹਨਾਂ 'ਤੇ ਕੁਛ ਨਾ ਕੁਛ ਅਸੀਂ ਗਿਫਟ ਔਫਰ ਦਿੰਦੇ ਰਹਿੰਦੇ ਹਾਂ, ਕੋਈ ਬੀਮੇ ਦੀ ਔਫਰ ਆ ਗਈ, ਕੋਈ ਗਿਫਟ ਆ ਗਿਆ, ਕਿਸੇ ਵੀ ਤਰ੍ਹਾਂ ਗਾਹਕ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਵੱਲੋਂ ਸਾਰੇ ਦਰਸ਼ਕਾਂ ਨੂੰ ਅਤੇ ਅੰਕਲ ਜੀ ਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਜੀ। ਬੇਟਾ ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਇੱਕ ਚੇਨ ਬਣੀ ਹੋਈ ਹੈ ਅੱਜ ਪ੍ਰੇਮ ਦੀ, ਔਰ ਤੁਸੀਂ ਜਿਹੜੇ ਗ੍ਰਾਹਕ ਤੁਹਾਡੇ ਨਾਲ ਆ ਗਏ ਉਹ ਤੁਹਾਡੇ ਇੱਕ ਫੈਮਿਲੀ ਮੈਂਬਰ ਬਣ ਗਏ, ਉਹ ਸਿਰਫ ਕੇਵਲ ਬਾਈਕ ਲੈ ਕੇ ਨਹੀਂ ਗਏ ਬਲਕਿ ਤੁਹਾਡੇ ਨਾਲ ਇੰਟਰਨਲੀ ਜੁੜ ਗਏ, ਕਿਉਂਕਿ ਤੁਸੀਂ ਉਹਨਾਂ ਨੂੰ ਬਹੁਤ ਪ੍ਰੇਮ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਔਰ ਉਹਨਾਂ ਨੂੰ ਰਿਜ਼ਲਟ ਦਿੱਤਾ। ਸਾਡਾ ਤਾਂ ਜੋ ਗਾਹਕ ਦਾ ਸਾਡੇ ਨਾਲ ਸਹਿਚਾਰਾ, ਸਾਡਾ ਫੈਮਿਲੀ ਅਤੇ ਫੈਮਿਲੀ ਵਰਗਾ ਹੀ ਹੈ, ਅਸੀਂ ਕੋਈ ਗਾਹਕ ਨਾਲ ਜਾਂ ਗਾਹਕ ਵੇਖ ਕੇ ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਗਾਹਕ ਹੈ, ਅਸੀਂ ਐਜ ਏ ਫੈਮਿਲੀ ਵਾਂਗੂ ਉਹਨਾਂ ਨੂੰ ਗਾਈਡ ਕਰਦੇ ਹਾਂ, ਐਜ ਏ ਫੈਮਿਲੀ ਉਹਨਾਂ ਨੂੰ ਸਰਵਿਸ ਦਿੰਦੇ ਹਾਂ। ਬਾਕੀ ਜੋ ਰਹੀ ਗੱਲ ਇਸ ਲਾਈਨ ਦੀ, ਇਸ ਲਾਈਨ ਦੇ ਵਿੱਚ ਐਂ ਚੀਜ਼ ਦੇਣੀ ਸੌਖੀ ਹੈ,
सर्विस देना उस तो भी ज़्यादा दिक्कत होंगी है। सानू सर्विस वालों सानू कोई कस्टमर कोई क्लेम नहीं कर सकता, सर्विस साड़ी बहुत वधिया कस्टमर नू दे रहे हैं। और बेटा जिदा आने दे समय च इहदा एक सर्विसेशन भी नाल माइंड च है तुहाडे कि असीं हाँ जी साड़ी कोशिश चल रही है जी, असीं इहदा सर्विसेशन जल्द तो जल्द लिया के सर्विस ग्राहकों नू सहूलत बहुत वधिया दी इस चीज़ की। बेटा ये नाल नाल ई बाइक्स के नाल नाल होर की नवी क्रिएशन असी देखा कि बड़ा वधिया स्कूटर जहा भी खड़ा है क्योंकि वो पुराना लैवल वो याद आती जवानी जोड़े बजुर्ग होंगे उन्होंने वो पुराना समा याद आ जाता वो भी तुम खड़ाया हुआ होर भी नाल ई रिक्शा की आप गल कर लिए कहना चाहो। देखो जी पहला तो साडा कला बाइक का ही सी, फिर माहौल में देखद हो जो बेरोजगारी आ पंजाब के हिसाब न असी ई रिक्शे का भी नाल काम शुरू किया भी एक जिहड़ा आम इंसान आ थोड़े जे पैसे ला के आपका घर परिवार वधिया चला सके क्यों 500-700 हज़ार रुपया दिहाड़ी उन्हूं बननी चाहिए है तो उन्हूं ध्यान च रखदे असी नाल ई रिक्शे का काम शुरू किया। दो तरह के वह भी एक पसेंजर एक लोडर भी जे पसेंजर वाला काम करना चाहता वह भी है अपने को भी बहुत घट प्रॉफिट थे ये नहीं भी कमाई का साधन नहीं कला बनाया उन्होंने असी एक हिसाब लाओ भी लोग सेवा वाला काम भी थोड़े जे पैसे ला के वह आपदे बाकी किस्त भर के आपदा घर परिवार वधिया चला सके। अजकल जो ट्रेंड चल रहा है बच्चों के नौजवानों के असी मुख रखते जो आइटम अजकल चल दी है इलैक्ट्रिक असी ज़्यादा उन्होंने ही काम कर रहे हैं वो चीज़ की सेल करते हैं जिहड़ी चीज़ मतलब सानू पता भी पसंद करते हैं सारे वेख के खुश होंगे इन्हों स्कूटर देख के नौजवान भी पुराने बंदे भी बड़े खुश उन्होंने भी दिल करते पुराना लिबरेटा चलाइए स्कूटर की जिहड़ी लुक ही इदां दी आ रही है जी छोटे बच्चे तो लैके लेडीज़ तो लैके बजुर्गों तक सारे इन्हों पसंद करते हैं। बाकी चलाने भी बहुत ज़्यादा कंफर्टेबल है इन्हों ये नहीं गा भी आप कह दिए भी चलाने कोई दिक्कत आ जा कोई हैवी आ जा डिगन का डर कोई इदा की कोई दिक्कत नहीं आऊगी। मेरे को 7-8 स्कूटरियां लिजा चुके एक पिंड पहले आप लैके गए जी कल फिर इन्हों देख के 7-8 स्कूटरियां इन्हों के पिंड ही गई कुदरती आए आ असी कोई स्पैशल नहीं सद्या इन्हों ਤੁਸੀਂ ਆਪ ਇਹਨਾਂ ਨਾਲ ਗੱਲ ਕਰ ਲਓ ਤੁਹਾਨੂੰ ਆਪ ਹੀ ਦੱਸ ਦੇਣਗੇ ਕੀ ਰਿਸਪੌਂਸ ਆ ਬਾਈ ਜੀ ਕੀ ਕਹਿਣਾ ਚਾਹੋਗੇ ਜਿਵੇਂ ਬਾਈ ਬਾਈ ਜੀ ਬਹੁਤ ਵਧੀਆ ਚੀਜ਼ ਹੈ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜਿਵੇਂ ਤੇਲ ਮਹਿੰਗਾ ਤੇ ਲੋਕਲ ਚਲਾਉਣ ਵਾਸਤੇ ਬਹੁਤ ਵਧੀਆ ਜੀ ਔਰ ਕਿੰਨੇ ਮਤਲਬ ਕਿਵੇਂ ਤੁਸੀਂ ਕਹਾਂ ਤੇਲ ਬਣਾ ਰਹੇ ਹੋ ਬਾਕੀ ਐਵਰੇਜ ਵਗੈਰਾ ਕਿੰਨੀ ਗਈ ਤੁਸੀਂ ਆਪਦੇ ਮੂੰਹ ਦੱਸੋ ਸਾਡੇ ਨਾਲ ਨਹੀਂ ਕੋਈ ਇਹਦਾ ਹੈਗਾ ਹਿਸਾਬ ਦਾ ਜੀ ਇਹ 70 ਕਿਲੋਮੀਟਰ ਕੱਢ ਜਾਂਦੀ ਜੀ ਤੇ ਕਿੰਨੇ ਕੁ ਵਾਰੀ ਮਤਲਬ ਕਿੰਨੇ ਦਿਨਾਂ ਬਾਅਦ ਇਹਨੂੰ ਚਾਰਜ ਕਰਨਾ ਪੈਂਦਾ ਚਾਰਜਰ ਤਾਂ ਇਹ ਯਾਨੀ 70 ਕਿਲੋਮੀਟਰ ਕੱਢ ਕੇ ਕਰਨੀ ਪੈਂਦੀ ਚਾਰਜ ਕਿੰਨੀ ਬਿਜਲੀ ਕਿੰਨੀ ਖਾਂਦੀ ਹੈ 70 ਕਿਲੋਮੀਟਰ ਜੇ ਵੀ ਦੱਸ ਦੋ ਇਹ ਜੀ 1 ਯੂਨਿਟ ਖਾਂਦੀ ਹੈ ਬੋਲੇ ਮੰਨੀ ਵੀ 8-10 ਰੁਪਏ ਦੇ ਵਿੱਚ ਉਹੀ ਕੰਮ ਜਿਹੜਾ 70 ਕਿਲੋਮੀਟਰ ਜਦੋਂ ਚੱਲਦੀ ਸੀਗੀ ਤੇ ਕਿੰਨੇ ਪੈਸੇ ਖਰਚ ਹੁੰਦੇ ਸੀ ਇਹ ਤਾਂ ਹੈ ਹੀ ਤੇਲ ਮਹਿੰਗਾ ਹੈ ਇਸੇ ਕਾਰਨ ਹੀ ਲਈਏ ਜੀ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਨੌਜਵਾਨ ਜਿਨ੍ਹਾਂ ਦਾ ਗੱਲ ਕਰਦਾ ਸੀ ਇਸ ਪਿਆਰੇ ਪਿਆਰੇ ਵਰਡ ਨਾਲ ਜੁੜੀ ਕੀ ਬਾਈਕ ਨਾਲ ਵੀ ਲੈਣੀਆਂ ਤਾਂ ਲੈਣ ਅਗਲਾ ਸੇਫ ਹੈ ਜ਼ਰੂਰ ਹੀ ਇੱਕ ਵਾਰ ਟਰਾਈ ਕਰਨੀ ਚਾਹੀਦੀ ਹੈ ਜੀ ਧੰਨਵਾਦ ਜੀ ਬਹੁਤ ਬਹੁਤ ਬਾਜ਼ਾਰ ਦੇ ਜਿਹੜੇ ਸਕੂਟਰ ਆ ਕੀ ਫਰਕ ਆ ਕੀ ਤੁਹਾਡੀ ਮਤਲਬ ਜਿਹੜੇ ਇਹਦੇ 'ਚ ਪੋਜ਼ਿਟਿਵਿਟੀ ਜ਼ਿਆਦਾ ਕੀ ਆ ਦੇਖੋ ਜੀ ਮੇਨ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਆਪਾਂ ਕਹਿੰਦੇ ਟੌਪ 5 ਕੀ ਇੱਕ ਤਾਂ ਬੈਟਰੀ ਅਤੇ ਇੱਕ ਮੋਟਰ ਦੋ ਚੀਜ਼ਾਂ ਦੋਨੋਂ ਚੀਜ਼ਾਂ ਹੀ ਆਪਣੀਆਂ ਹਾਈ ਕੁਆਲਿਟੀ ਦੀਆਂ ਲੱਗੀਆਂ ਹੋਈਆਂ ਮੋਟਰ ਕਹਿ ਲਓ ਉਹ ਵੀ ਟੌਪ 1 ਅਤੇ ਬੈਟਰੀ ਵੀ ਟੌਪ 1 ਅਤੇ ਜਿਹੜੇ ਐਕਸਟਰਾ ਇਹਦੇ ਵਿੱਚ ਬੈਨੀਫਿਟਸ ਆ ਜਿਵੇਂ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਆਮ ਤੁਸੀਂ ਮਾਰਕੀਟ 'ਚ ਕੋਈ ਸਕੂਟਰ ਲਾਓਗੇ ਸਿੰਗਲ ਡਿਸਕ ਮਿਲੂ ਤੁਹਾਨੂੰ ਇਹ 'ਚ ਡਬਲ ਡਿਸਕ ਆ ਉਹ ਮਗਰਲੇ ਪਾਸੇ ਵੀ ਤੁਸੀਂ ਚੈੱਕ ਕਰੋ ਡਬਲ ਡਿਸਕ ਆ ਇਹ ਬਹੁਤ ਵੱਡਾ ਬੈਨੀਫਿਟ ਆ ਕਿਉਂਕਿ ਇਹ ਨਾਲ ਤੁਸੀਂ ਕਦੀ ਵੀ ਮੋਟਰਸਾਈਕਲ ਜਾਂ ਸਕੂਟਰ ਕੋਈ ਸਲਿੱਪ ਨਹੀਂ ਕਰੂਗਾ ਸਭ ਤੋਂ ਵੱਡੀ ਸੇਫਟੀ ਹੈ ਜੀ ਅੱਜ ਆਪਾਂ ਕਾਰਾਂ ਲੈਂਦੇ ਹਾਂ ABS ਬ੍ਰੇਕ ਲੈਣੀ ਆ ਟੌਪ ਮਾਡਲ ਲੈਣੀ ਉਹ ਸੇਫਟੀ ਵਾਸਤੇ ਲੈਂਦੇ ਹਾਂ ਇਹ ਸਭ ਤੋਂ ਵੱਡੀ ਸੇਫਟੀ ਹੈ ਔਰ ਇਹ ਲਾਈਟ ਇਹਦੀ ਜਿਹੜੀ ਹੈਗੀ ਆ ਉਹ ਲਾਈਟ ਸਾਰਾ ਦਿਨ ਜਗਦੀ ਹੈ ਕਿ ਆਫ ਦੀ ਵੀ ਪ੍ਰੋਵੀਜ਼ਨ ਹੈਗੀ ਹੈ ਇਹ 'ਚ ਕਿਵੇਂ ਲਾਈਟ ਜੀ ਜਿਵੇਂ ਆਮ ਆਪਾਂ ਦੇਖਿਆ ਜਿਹੜੀਆਂ ਹੁਣ ਨਵੀਆਂ ਸਕੂਟਰੀਆਂ ਆ ਰਹੀਆਂ ਨਾ ਇਹ 'ਚ ਆਫ ਦੀ ਫੈਸਿਲਿਟੀ ਹੈਗੀ ਆਫ ਦੀ ਫੈਸਿਲਿਟੀ ਹੈਗੀ ਹੈਗੀ ਬਿਲਕੁਲ ਹੈਗੀ ਹੈ ਜੀ ਬਾਕੀ ਇਹਦੇ ਟਾਇਰ ਟੂਰ ਜਿਹੜੇ ਆ ਆਮ ਨਾਲੋਂ ਵੱਡੇ ਆ ਚੌੜੇ ਆ ਗ੍ਰਿਪ ਗਰੁੱਪ ਵਧੀਆ ਬਣਦਾ ਰੋਡ 'ਤੇ ਕੋਈ ਸਲਿਪਿੰਗ ਦਾ ਪ੍ਰੋਬਲਮ ਨਹੀਂ ਹੈਗੀ ਹਰ ਇੱਕ ਚੀਜ਼ ਚੈਸੀ ਵਗੈਰਾ ਹੈਵੀ ਆ
ਮੋਟਰ ਵਗੈਰਾ ਵੱਡੀ ਲੱਗੀ ਆ, ਬੈਟਰੀਆਂ ਵੱਡੀਆਂ, ਯਾਨੀ ਕਿ ਜਿਵੇਂ ਆਪਾਂ ਕਹਿ ਦਈਏ ਨਾ ਇੱਕ ਤਰ੍ਹਾਂ ਦਾ ਧੱਕੜ, ਜਿਵੇਂ ਆਪਾਂ ਕਹਿੰਦੇ ਧੱਕੜ ਸਕੂਟਰ ਹੈ ਇਹ, ਨਹੀਂ ਵੀ ਉਹ ਸਕੂਟਰੀ ਜੀ ਆ ਚਾਲੀ ਜੀ, ਅਤੇ ਕਰੂਜ਼ ਸਿਸਟਮ ਯਾਨੀ ਕਿ ਜਹਾਜ਼ ਜਿੰਨੇ ਫੰਕਸ਼ਨ ਆ ਜੀ, ਗੱਲ ਖਤਮ ਕਰੋ ਤੁਸੀਂ। ਕਈ ਗੱਲਾਂ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨੇ ਜ਼ਿਆਦਾ ਫੰਕਸ਼ਨ ਇਹਦੇ ਵਿੱਚ। ਕਈ ਗੱਲਾਂ ਤੁਹਾਨੂੰ ਮੈਂ ਦੱਸੂ, ਮੈਂ ਭੁੱਲ ਜਾਂਦਾ, GPS ਫੈਸਿਲਿਟੀਆਂ ਹੈਗੀਆਂ, ਤੁਹਾਨੂੰ ਵੀ ਪਤਾ ਲੱਗ ਜੂ ਤੁਹਾਡੀ ਸਕੂਟਰੀ ਕੱਲ੍ਹ ਨੂੰ ਗੁੰਮ ਹੋਊਗੀ ਕਿੱਥੇ ਆ, ਵੀ ਇੰਨਾ ਕੁਛ ਹੈਗਾ। ਮੈਂ ਤੁਹਾਨੂੰ ਅੱਧੇ ਤਾਂ ਹੀ ਭੁੱਲ ਜਾਂਦੇ ਹੀ ਦੱਸ ਸਹੀ ਮੈਨੇ ਦੱਸੀ, ਅਤੇ ਜਿਹੜਾ ਲਮਰੇਟਾ ਸਟਾਈਲ 'ਚ ਬਣਾਇਆ ਹੋਇਆ। ਅੱਜ ਅਸੀਂ ਆਏ ਹੋਏ ਹਾਂ ਸਿੰਘ ਬ੍ਰਦਰ ਈ ਬਾਈਕ ਸ਼ੋਰੂਮ 'ਤੇ, ਤੁਸੀਂ ਦੇਖ ਸਕਦੇ ਹੋ ਇੱਥੇ ਸਾਰੇ ਤਰ੍ਹਾਂ ਦੀਆਂ ਸਕੂਟਰੀਆਂ ਅਤੇ ਸਕੂਟਰ ਖੜ੍ਹੇ ਹਨ। ਇੱਥੇ ਹਰੇਕ ਸਕੂਟਰੀ ਦੇ ਸਪੇਅਰ ਪਾਰਟ ਅਤੇ ਹੋਰ ਸਰਵਿਸ ਕਰਵਾਉਣ ਵਾਸਤੇ ਇੱਕ ਨਵਾਂ ਸੈਂਟਰ ਵੀ ਬਣਿਆ ਹੋਇਆ ਹੈ, ਆਓ ਅਸੀਂ ਅੰਦਰ ਜਾ ਕੇ ਗੱਲ ਕਰਦੇ ਹਾਂ। ਸਾਰੀ ਤਰ੍ਹਾਂ ਦਾ ਸਪੇਅਰ ਪਾਰਟ ਵਗੈਰਾ, ਸਾਰੀ ਅਸੈਸਰੀ ਵਗੈਰਾ, ਜੋ ਵੀ ਕਿਸੇ ਕਿਸਮ ਦੀ ਲੀਵਰ ਵਗੈਰਾ, ਬ੍ਰੇਕ ਲੀਵਰ ਵਗੈਰਾ, ਸਾਰਾ ਕੁਝ ਤੁਹਾਨੂੰ ਇੱਥੇ ਮਿਲੇਗਾ। ਜਿਨ੍ਹਾਂ ਨੇ ਸਾਡੇ ਕੋਲ ਸਕੂਟਰੀ ਖਰੀਦੀ ਹੈ ਜਾਂ ਜਿਨ੍ਹਾਂ ਨੇ ਨਹੀਂ ਖਰੀਦੀ, ਉਹਨਾਂ ਦੀ ਵੀ ਸਰਵਿਸ ਅਸੀਂ ਕਰਕੇ ਦਿੰਦੇ ਹਾਂ।